इंजैक्शन है साडा ठीक होगा कि जी सानू ना हर वक्त फॉर्म के जरूरत रहती है। इहदा जिहड़ा इस्तेमाल आ हफ साहब असी वड्डे जानवर भी कर सकते हैं तो छोटे जानवर भी कर सकते हैं ठीक है। हीरा साहब ये कोई एहतियात नहीं हैगी कि गबन होवे फंडर होवे वो एक दिन का वा जां एक हफ्ते का वा। इस इंजैक्शन के उत्ते बकायदा यह गल लिखी है कि तुहानूं जिस बीमारी की नहीं समझ आ रही ना वो उत्ते भी तुसीं लगा सकते हैं। अब्दुल्ला साहब मैं इस कंपनी का रिकॉर्ड देखा वा कि बकरी के हक के इस इंजैक्शन नाल दा मैं इंजैक्शन नहीं देखा। बच्चे किस टाइम देंगे जानवर बीमार हो तंदुरुस्त हो देंगे असं बच्चे बीमार होने तो पहले दे लीदा वा अगर सर्दी का मौसम है 24 घंटे अंदर अंदर ठीक होगा अगर गर्मी का मौसम पैदाइश तो 24 घंटे के बीच असी ना इंसुलिन की सेंज 1.3 के जी वजन ठीक हो गया तो और हर एक के जी वजन उत्ते तो 1 पॉइंट असी वधाई जाना फिर हर के जी पॉइंट हाँ मतलब 3 के जी का तुम्हें मैं दसिया वा 1 पॉइंट ठीक हो गया जी 4 के जी हो गया फिर कितने पॉइंट होएगा 2 पॉइंट जो 5 के जी हो गया फिर कितने पॉइंट हो गया इंसुलिन वाली सेंज का बच्चे बच्चे ठीक हो गया मौसम सर्दी के मौसम के लाना 24 घंटिया तो बाद इस तो ज़्यादा लेट नहीं करना सर्दी नवंबर दसंबर जनवरी फरवरी 3-4 महीने 3-4 महीने भी है तो बाद औकात है ना मौसम के भी बारिश आ जाए सर्दी वाली हवा आ जाए तो सर्दी में अपने ना टेंपरेचर रेंज मेनटेन रखना वा ठीक है तुम्हें जरा 17-18 टेंपरेचर है सर्दी का मिलता वा जी बिल्कुल सर ठीक हो गया ना तुम इनू नहीं मेनटेन रखना अपने मौसमी हालात में नहीं मेनटेन रखना बकरी ने हमेशा जी ना गचीत के जिस तरह तुम ठंड महसूस होने लग पी उस टाइम बकरी ने भी ठंड महसूस होने लग पाती है ठीक हो गया जिस टाइम तुम ठंड नहीं महसूस हो रही ना हाले महसूस होने के करीब आ सिर्फ पता चल रहा हो कि ठंड है यार उस टाइम बच्चे ठंड महसूस होनी शुरू हो जाती है। जिनी ज़्यादा हैवी दुध वाली बकरी रखोगे ना उन्नी ज़्यादा हिफाजत उसके बच्चे की करनी पड़ेगी उसकी वजह रीज़न कि उन्हें अपना सारा कैल्शियम दुध के जरिए ज़ाया करना शुरू कर दिता वा बच्चे कैल्शियम नहीं मिले ठीक हो गया माँ के पेट के उन्हें 15-20 दिन दुध के कैल्शियम विटामिन हासिल करके अपनी इम्यूनिटी बनानी है वह 15-20 दिन जरा तादा ना बड़े डगमगाने बच्चे दे वड्डे जानवर असं बुखार की सूरत भी इस्तेमाल करीदा वा नज़ले जुकाम की सूरत भी इस्तेमाल करीदा वा बुखार दीआं दो कंडीशन होंदियां वा एक कंडीशन होंदी ज़ारी टेंपरेचर दसदा वा दूसरी कंडीशन जानवर की बाडी दसदी है बुखार है लेकिन टेंपरेचर नहीं सानूं दसदा ठीक होगा उन्होंने असी पशीदा बुखार भी कहा जाता वा ये जहर नहीं होंगे लेकिन सारी सूरत हाल उस तरह ही होंगी बुखार अगनुदगी टाइप होंगे जिसम के बाल खड़े होने शुरू हो जाएंगे ठीक होगा सब तो पहले जानवर का जरा ना चेहरा पढ़ना शुरू करो बाद लोग कहते जानवर के हक पढ़ो लेकिन नहीं जिनी देर तुम चेहरा सारा ने देखोगे ना उन्नी देर तुम हक का कितना पता चलेगा। जानवर सब तो ज़्यादा प्रॉब्लम तो स्ट्रैस की वजह ना आती है परेशान जिले होंगे वा कितने जिंदगी तजर्बा कर लो 4-5 दिन जाना अपने बाड़े के एक जानवर के नक् के उ हाथ मारना इस तरह 5वें दिन जानवर बीमार मिलेगा ठीक होगा 4-5 दिन एक बीमार जानवर को सिर्फ खुराक देनी है ठीक हो गया तो उन्हें प्यार करना कोई ट्रीटमेंट नहीं करनी वो जानवर सैट हो जाएगा यानी नाल नाल मुहब्बत भी मंगता है मुहब्बत भी मंगता है ये उत्ते टेबले का बकायदा बनया हों के बकरी में इन्ना लगाओ असी जरा 40-30 kg ला के 40 kg तक ना 1 cc देईदा वा 1 ग्राम 1 cc 1 ग्राम एक चीज़ का इस तो उत्तले वेट में फिर तुम उत्ते टेबल देखी जाए उस हिसाब से इस्तेमाल कर लेना अगर नॉर्मल पोजिशन है अगर तेज़ पोजिशन है तो फिर तुम 2 cc कर देना वा जिस जानवर ने इंजैक्शन देना वे सुबह शाम ही देना दो टाइम देना सुबह शाम यदि जी डोज है 3 दिन की होंगी है 3 दिन सुबह शाम देना लगातार जिस जानवर में ज़्यादा प्रॉब्लम फिर तुम 5 दिन देना वा ये तुम्हें पता चल रहा वा कि जानवर दे वेच कि आज ये जानवर साडा एक बुखार कल दोवां नूं हो गया परसों फिर दोवां दे विच 4 जानवर होर आ गए 6 हो गए फिर तुसीं फिर फोर पहले तंदुरुस्त जानवर नूं 3 दिन देना वा बीमार जानवर लागा करके उन्हें 5 दिन देना तद उत्थे बीमारी जिहड़ी रुक जाएगी ठीक हो गया इहदे विच तुसीं ब्रीडन भी दे सकते हैं ब्रीड के मौसम से भी दे सकते हैं तो
होर इहदा असीं जिहड़ा इस्तेमाल अपना शुरू करी कीता ना ਉਹ ਅਸੀਂ ਜਿਹੜਾ ਪਹਿਲਨ ਪੱਠ ਬੱਚਾ ਪੈਦਾ ਕਰਦੀ ਨਾ ਉਹਨੂੰ ਹਰ ਸਰੂਤ ਟੈਂਪਰੇਚਰ ਹੁੰਦਾ ਵਾ ਕਿਉਂਕਿ ਉਸ ਟਾਈਮ ਪਤਾ ਜਿਹੜੀ ਹੈ ਵਜਿਆਣਾ ਵਾ ਹਰਕਤ 'ਚ ਆਉਂਦੀ ਹੈ ਉਹਦੇ ਵਿੱਚ ਬਲੱਡ ਨਿਕਲਦਾ ਵਾ ਉਹ ਫਸਟ ਟਾਈਮ ਹੁੰਦੀ ਬਲੱਡ ਨਿਕਲਦੀ ਵਜ੍ਹਾ ਨਾਲ ਬੁਖਾਰ ਹੁੰਦਾ ਵਾ ਉਹਦਾ ਅੰਦਰ ਦਾ ਗਲਾਫ ਜਿਹੜਾ ਟੁੱਟਦਾ ਨਾ ਉਹ ਟੁੱਟਣ ਦੀ ਵਜ੍ਹਾ ਨਾਲ ਬੁਖਾਰ ਹੋ ਜਾਂਦਾ ਵਾ ਠੀਕ ਹੋ ਗਿਆ ਅਸੀਂ ਉਹਦਾ ਟੈਂਪਰੇਚਰ ਬੁਖਾਰ ਚੈੱਕ ਕਰਨ ਤੋਂ ਬਗੈਰ ਹੀ ਇਹਨੂੰ ਕਹਿ ਦਿੰਦੇ ਇੰਜੈਕਸ਼ਨ ਨੂੰ ਇੱਕ ਦੇਈਦਾ ਵਾ ਪੱਠ ਨੂੰ ਪਹਿਲਾਂ ਕਿ ਇਹਨੂੰ ਬੁਖਾਰ ਨਾ ਆਵੇ ਇਹਦੇ ਅੰਦਰ ਇਮਿਊਨਿਟੀ ਬਣ ਜਾਵੇ ਠੀਕ ਹੋ ਗਿਆ ਔਰ ਬੁਖਾਰ ਵਾਲੇ ਜਾਨਵਰ ਦੀ ਕਿਸੇ ਦੀ ਵੀ ਤੁਸੀਂ ਟ੍ਰੀਟਮੈਂਟ ਕਰਨ ਦੇ ਹੈ ਨਾ ਕਿਸੇ ਜਾਨਵਰ ਦੀ ਤੁਸੀਂ ਟ੍ਰੀਟਮੈਂਟ ਕਰ ਰਹੇ ਹਾਂ ਕਿਸੇ ਵੀ ਬਿਮਾਰੀ ਦੀ ਉਹਦੇ ਨਾਲ ਤੁਸੀਂ ਤੱਕ ਦਾ ਇੰਜੈਕਸ਼ਨ ਇੱਕ ਲਾਜ਼ਮ ਰੱਖਣਾ ਵਾ ਲਾਜ਼ਮ ਰੱਖਣਾ ਹਾਂ ਉਹਦੇ ਨਾਲ ਜ਼ਰੂਰ ਦੇਣਾ ਵਾ ਠੀਕ ਕੁਛ ਬਿਮਾਰੀਆਂ ਐਸੀਆਂ ਵਾ ਕਿ ਅਸੀਂ ਉਹਨਾਂ ਦੀ ਟ੍ਰੀਟਮੈਂਟ ਕਰਦੇ ਜਿਹਦਾ ਮੈਂ ਤੁਹਾਨੂੰ ਦੱਸਿਆ ਕਿ ਬਿਮਾਰ ਹੋਵੇ ਤਾਂ ਜਾਨਵਰ ਨਜ਼ਲਾ ਜ਼ੁਕਾਮ ਹੋਣ ਲੱਗ ਪਿਆ ਰੋਜ਼ ਜਾਨਵਰ ਵੱਧ ਰਹੇ ਹੁੰਦੇ ਤੁਸੀਂ 5 ਦਿਨ ਟ੍ਰੀਟਮੈਂਟ ਕਰੋ ਉਹ ਬਿਮਾਰੀ ਇੱਕ ਐਸੀ ਹੈ ਤੁਸੀਂ ਅਗਰ ਟ੍ਰੀਟਮੈਂਟ ਕਰੋਗੇ 5 ਦਿਨ ਹੀ ਖਤਮ ਹੋ ਜਾਵੇਗੀ ਨਾ ਟ੍ਰੀਟਮੈਂਟ ਕਰੋਗੇ 10 ਦਿਨਾਂ ਹੀ ਖਤਮ ਹੋ ਜਾਵੇਗੀ ਕੁਦਰਤੀ ਤੌਰ 'ਤੇ ਖਤਮ ਹੋ ਜਾਏਗੀ ਜਿਹਨਾਂ ਕੋਲ ਮੈਂ ਟ੍ਰੇਨਿੰਗ ਲਈ ਆਉਂਦਾ ਗੱਲ ਇਹ ਕਹਿਣਾ ਹੁੰਦਾ ਸੀਗਾ ਕਿ ਬਗੈਰ ਮੈਡੀਸਨ ਤੋਂ ਖੁਰਾਕ 'ਤੇ ਜਾਨਵਰ ਨੂੰ ਠੀਕ ਕਰਨਾ ਠੀਕ ਹੋ ਗਿਆ ਅਤੇ ਉਹ ਤਰੀਕਾ ਕਾਰ ਜਿਹੜਾ ਖੁਰਾਕ ਦਾ ਆਏਗਾ ਫਿਰ ਤੁਹਾਨੂੰ ਦੱਸਾਂਗਾ ਕਿ ਇਸੇ ਬਿਮਾਰੀ ਸੂਰਤ ਅਸੀਂ ਖੁਰਾਕ 'ਤੇ ਵੀ ਜਾਨਵਰ ਨੂੰ ਕਵਰ ਕਰ ਸਕਦੇ ਹਾਂ ਐਸੀ ਸੂਰਤ ਹਾਲ ਸਾਡੇ ਕੋਲ ਇੰਜੈਕਸ਼ਨ ਹੈ ਨਹੀਂ ਮਿਲ ਨਹੀਂ ਰਿਹਾ ਠੀਕ ਹੋ ਗਿਆ ਤਾਂ ਕੁਛ ਚੀਜ਼ਾਂ ਅਸੀਂ ਆਪਣੀਆਂ ਤਿਆਰ ਕਰਕੇ ਉਹਨੂੰ ਦੇ ਦਈਏ ਤਾਂ ਉਹਦੀ ਇਮਿਊਨਿਟੀ ਬਣ ਜਾਏਗੀ ਉਹ ਸੈੱਟ ਹੋ ਜਾਏਗਾ ਦੇਸੀ ਜਾਨੀ ਦੇਸੀ ਚੀਜ਼ਾਂ ਹੋਰ ਇਸ ਤੋਂ ਇਲਾਵਾ ਤੁਹਾਡਾ ਕੋਈ ਉੱਤੇ ਸਵਾਲ ਸਰ ਬੱਚਿਆਂ ਨੂੰ ਜਦੋਂ ਲਾਉਣਾ ਹੈ ਪਹਿਲੇ ਤਾਂ ਹੋ ਗਿਆ 24 ਘੰਟੇ ਤੋਂ ਬਾਅਦ ਤੁਸੀਂ ਦੱਸਿਆ ਉਸ ਤੋਂ ਇਲਾਵਾ ਬੱਚਾ ਬਿਮਾਰ ਹੁੰਦਾ ਦੁੱਧ ਨਹੀਂ ਪੀ ਰਿਹਾ ਇਹਦਾ ਇਸਤੇਮਾਲ ਕਰੋ ਇਹਦਾ ਇਸਤੇਮਾਲ ਕਰੋ ਇਹਦੇ ਇਕੱਲੇ ਦਾ ਇਸਤੇਮਾਲ ਕਰਨਾ ਕਿ ਨਾਲ ਕੁਛ ਹੋਰ ਨਾਲ ਇੱਕ ਤੱਕ ਦਾ ਕੋਈ ਨਾ ਕੋਈ ਲੈ ਲਓ ਬੱਚੇ ਦੀ ਹਾਂ ਬੱਚੇ ਦੀ ਸਿਹਤ ਦੇਖ ਕੇ ਨਾ ਨਾਲ ਤੱਕ ਦਾ ਇੰਜੈਕਸ਼ਨ ਲੈ ਲਓ 1 ਪਾਉਂਡ ਜਾਂ 2 ਪਾਉਂਡ ਵਜ਼ਨ ਦੇ ਮੁਤਾਬਿਕ ਪਹਿਲਾਂ ਇਹ ਲਾ ਲਈਏ ਉਸ ਤੋਂ ਬਾਅਦ 2 ਪਾਉਂਡ ਤੱਕ ਦਾ ਲਾ ਲਈ ਐਮ ਵਾਈ ਕੰਮ ਲਾ ਲਈਏ ਨਾਲ ਐਮ ਵਾਈ ਕੰਮ ਲਗਾ ਲਓ ਦੋ ਉਹ ਤੁਸੀਂ ਪਤਾ ਕਿ ਜਿਸ ਬੱਚੇ ਨੂੰ 2 ਪਾਉਂਡ ਲਗਾਉਂਦੇ ਨਾ ਐਮ ਵਾਈ ਕੰਮ ਨੂੰ 5 ਪਾਉਂਡ ਤੱਕ ਵੀ ਦੇ ਸਕਦੇ ਹਾਂ ਠੀਕ ਉਹਦੀ ਕੰਡੀਸ਼ਨ ਦੇ ਮੁਤਾਬਿਕ ਸਰ ਦੂਸਰਾ ਅਸੀਂ ਬੈਕ 'ਤੇ ਜਾਂ ਫਰੰਟ 'ਤੇ ਕਿੱਥੇ ਸਹੂਲਤ ਕਿੱਥੇ ਰਹਿੰਦੀ ਹੈ ਸਹੂਲਤ ਜਿਹੜੀ ਹੈ ਨਾ ਜਿਹੜੇ ਸਾਡੇ ਡਾਕਟਰ ਹਜ਼ਰਾਤ ਦੱਸਦੇ ਆ ਉਹਨਾਂ ਨੂੰ ਸਾਡਾ ਕਾਨੂੰਨ ਅਲੱਗ ਆ ਉਹ ਕਹਿੰਦੇ ਗਰਦਨ ਦੀ ਜਿਹੜੀ ਸਭ ਤੋਂ ਜ਼ਿਆਦਾ ਮਸਲਾ ਇੱਥੇ ਇੰਜੈਕਸ਼ਨ ਲਗਾਓ ਲੇਕਿਨ ਇੱਕ ਕਾਰੀਗਰ ਬੰਦਾ ਵੀ 4 ਦਿਨ ਜਾਨਵਰ ਨੂੰ ਇੰਜੈਕਸ਼ਨ ਲਗਾ ਦੇਣਾ ਗਰਦਨ ਦੇ ਵਿੱਚ ਅਤੇ ਉਹ ਜਾਨਵਰ ਕਵਰ ਨਹੀਂ ਹੁੰਦਾ ਇੱਕ ਬਿਲਕੁਲ ਜਿਹੜਾ ਅਨਟ੍ਰੇਨ ਬੰਦਾ ਵਾ ਸਟਾਰਟ ਦੇ ਵਿੱਚ ਵੀ ਉਹ ਸਿਰਫ ਉਹੀ ਇੰਜੈਕਸ਼ਨ 2 ਦਿਨ ਬੈਕ ਸਾਈਡ 'ਤੇ ਲਗਾ ਦੇ ਵੀ ਜਾਨਵਰ ਕਵਰ ਹੋ ਜਾਂਦਾ ਵਾ ਸਭ ਤੋਂ ਬੈਸਟ ਬੱਕਰੀ ਦੀ ਜਿਹੜੀ ਜਗ੍ਹਾ ਨਾ ਬੈਕ ਸਾਈਡ ਹੀ ਹੈ ਮੈਂ ਅੱਜ ਤੱਕ ਤਜਰਬਾ ਕੀਤਾ ਵਾ ਕਿਸੇ ਵੀ ਅਣਜਾਣ ਬੰਦੇ ਕੋਲ ਆਇਆ ਇੰਜੈਕਸ਼ਨ ਕਾਮਯਾਬ ਹੋ ਸਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਆਰੀ ਕੋਲੋਂ ਆਇਆ ਜੀ ਪੁੱਛੀ ਜਾਏ ਅਤੇ ਉਹ ਕਹਿੰਦਾ ਗਰਦਨ ਹਾਂਜੀ ਗਰਦਨ ਪਤਾ ਕਿ ਤੁਸੀਂ ਚੈੱਕ ਕਰ ਲਓ 6 ਮਹੀਨੇ ਸਾਲ ਤੋਂ ਬਾਅਦ ਤੁਸੀਂ ਗਰਦਨ 'ਤੇ ਲਗਾਉਣਾ ਸ਼ੁਰੂ ਕਰਦੇ ਹੋ ਅਤੇ ਫਿਰ ਇੱਕ ਜਾਨਵਰ ਦੇ ਬੈਕ ਸਾਈਡ 'ਤੇ ਦੇਖੋ ਜਲਦੀ ਰਿਕਵਰ ਕਿਹੜਾ ਹੁੰਦਾ ਵਾ ਠੀਕ ਹੈ ਜਿਹੜੀ ਜਾਨਵਰ ਦੀ ਜ਼ਬਾਨ ਸਾਨੂੰ ਇਹ ਗੱਲ ਦੱਸਦੀ ਹੈ ਕਿ ਬੈਕ ਸਾਈਡ ਬੱਕਰੀ ਜਿਹੜੀ ਉਹ ਸਭ ਤੋਂ ਜ਼ਿਆਦਾ ਇੰਜੈਕਸ਼ਨ ਨੂੰ ਸਿਲੈਕਟ ਕਰ ਰਹੀ ਹੈ ਈਜ਼ੀ ਰਹਿੰਦੀ ਹੈ ਸਟ੍ਰੈਸ ਨਹੀਂ ਲੈਂਦੀ ਸਰ ਉਹ ਬੱਚੇ ਦੀ ਡੋਜ਼ ਹੈ ਉਹ ਵੀ 24 ਘੰਟੇ ਸੁਬਾਹ ਸ਼ਾਮ ਰਿਪੀਟ ਕਰਨੀ ਹੈ ਬੱਚੇ ਦੀ ਡੋਜ਼ ਵੀ ਸੁਬਾਹ ਸ਼ਾਮ ਰਿਪੀਟ ਕਰਨੀ ਜਿਹਨੇ 24 ਘੰਟੇ ਦੇ ਵਿੱਚ ਤੰਦਰੁਸਤ ਬੱਚੇ ਨੂੰ ਇੰਜੈਕਸ਼ਨ ਲਗਾਉਣਾ ਨਾ ਉਹਦੀ ਸੁਬਾਹ ਸ਼ਾਮ ਨਹੀਂ ਰਿਪੀਟ ਕਰਨੀ ਉਹਦੀ ਨਹੀਂ ਰਿਪੀਟ ਕਰਨੀ ਉਹਨੂੰ ਸਿਰਫ 1 ਵਾਰੀ ਦੇਣਾ ਨਾ ਲੇਕਿਨ ਜਿਹੜਾ ਬਿਮਾਰ ਹੈ ਉਹਨੇ ਸੁਬਾਹ ਸ਼ਾਮ ਰਿਪੀਟ ਕਰਨੀ ਹਾਂ ਉਹਨੂੰ ਰਿਪੀਟ ਕਰਨੀ ਜਿਹੜਾ ਤੰਦਰੁਸਤ ਤਿੰਨ ਦਿਨ ਚਲਾਉਣਾ ਉਹਨੂੰ ਇਹ ਉਹਨੂੰ ਤੁਸੀਂ ਬੱਚਿਆਂ ਨੂੰ 3 ਦਿਨ ਵੀ ਚਲਾ ਸਕਦੇ 2 ਦਿਨ ਵੀ ਚਲਾ ਸਕਦੇ ਤੁਹਾਨੂੰ ਪਤਾ ਲੱਗ ਜਾਊ ਬੱਚਾ ਕਵਰ ਹੋ ਗਿਆ ਵਾ ਹੁਣ 2 ਦਿਨ 'ਚ ਕਵਰ ਹੋ ਗਿਆ ਠੀਕ ਹੈ ਬਸ ਉਸਤਾਦ ਜੀ ਇਹਦਾ ਇਸਤੇਮਾਲ ਗੋਸ਼ਤ ਹੀ ਹੈ ਇਸਤੇਮਾਲ ਇਹਦਾ ਗੋਸ਼ਤ ਦੇ ਵਿੱਚ ਵੀ ਅਵੀਨ ਦੇ ਵਿੱਚ ਵੀ ਹੈ ਦੋਨਾਂ ਤਰੀਕਿਆਂ ਨਾਲ ਦੋਨਾਂ ਸਾਈਡ 'ਤੇ ਲੇਕਿਨ ਅਸੀਂ ਗੋਸ਼ਤ ਦੇ ਵਿੱਚ ਹੀ ਇਸਤੇਮਾਲ ਕਰਦੇ ਹਾਂ ਈਜ਼ੀ ਹੈ ਗੋਸ਼ਤ ਈਜ਼ੀ ਹੈ ਵੇਨ ਲੱਭਣਾ ਵੇਨ ਲੱਭਣੀ ਨਹੀਂ ਸਾਨੂੰ ਇਹ ਕਿੰਨੇ ਦਿਨ ਇਸਤੇਮਾਲ ਕਰਕੇ ਦੇਖਣਾ ਅਗਰ ਬੱਚੀਆਂ ਜਾਂ ਬੱਕਰੀਆਂ ਫਰਕ ਨਹੀਂ ਪੈ ਰਿਹਾ ਤੁਹਾਨੂੰ ਬੱਚੇ ਨੇ ਜਿਹਨਾਂ ਨੇ 24 ਘੰਟਿਆਂ ਦੇ ਵਿੱਚ ਫਰਕ ਦੱਸ ਦੇਣਾ ਵਾ ਅਗਰ ਨਹੀਂ ਦੱਸ ਰਿਹਾ ਤੁਸੀਂ ਬੱਚੇ ਨੂੰ ਇੰਜੈਕਸ਼ਨ ਚੇਂਜ ਕਰ ਦਿਓ ਠੀਕ ਹੋ ਗਿਆ ਬੱਕਰੀ ਜਿਹੜੀ ਹੈ 24 ਘੰਟੇ ਜਿਹੜਾ ਟੈਂਪਰੇਚਰ ਹੈਗਾ ਉਸੇ 'ਤੇ ਰਹਿਣੀ ਹੈ ਅੱਛਾ ਜੀ ਅਗਲੇ 24 ਘੰਟੇ ਜਿਹਨਾਂ ਟੈਂਪਰੇਚਰ ਘਟਾਉਣਾ ਸ਼ੁਰੂ ਕਰਨਾ ਵਾ ਸਾਡੀ ਸਭ ਤੋਂ ਵੱਡੀ ਗਲਤੀ ਇਹ ਹੁੰਦੀ ਕਿ ਅਸੀਂ 24 ਘੰਟੇ ਜਾਨਵਰ ਨੂੰ ਡੋਜ਼ ਦਿੰਦੇ ਹਾਂ ਸਾਡੀ ਜਿਹੜੀ ਵੱਡੀ ਗਲਤੀ ਆ ਜਿਹੜੇ ਨਹੀਂ ਹੁੰਦਾ ਉਹਨੂੰ ਇੰਜੈਕਸ਼ਨ ਚੇਂਜ ਕਰ ਦਿੰਦੇ ਹਾਂ ਅਤੇ ਉਹ ਸਾਨੂੰ ਮਸਲਾ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਇਹਦਾ ਇਹ ਫਾਰਮੂਲਾ ਵਾ ਅਸੀਂ ਟਾਈਮ ਨਹੀਂ ਕਵਰ ਕਰਦੇ ਹਾਂ ਇਹ ਨੇ ਨਾ 24 ਘੰਟੇ ਨਾ ਬਿਮਾਰੀ ਨੂੰ ਅੱਗੇ ਜਾਣ ਦੇਣਾ ਪਿੱਛੇ ਜਾਂਦੇ ਨਾ ਉੱਥੇ ਜਾਨਵਰ ਨੂੰ ਕਰ ਲੈਣਾ ਵਾ ਇਹ ਟੀਕਾ ਜਿਹੜਾ ਇਸ ਟੀਕੇ ਨੇ ਖਸੂਸੀ ਜਿਹੜੀ ਸਾਨੂੰ PPR ਦੀ ਬਿਮਾਰੀ ਦੇ ਵਿੱਚ ਮੁਤਲਾ ਕਰਨ ਵਾਲੀ ਬਿਮਾਰੀਆਂ ਉਹਨਾਂ ਦੇ ਵਿੱਚ ਇੰਜੈਕਸ਼ਨ ਜਿਹੜਾ ਕੰਮ ਕਰਦਾ 24 ਘੰਟੇ ਜਾਨਵਰ ਨੂੰ ਉਸ ਸਟੇਜ 'ਤੇ ਰੱਖਦਾ ਵਾ ਕੋਈ ਟੈਂਪਰੇਚਰ ਨਹੀਂ ਡਾਊਨ ਕਰਦਾ ਕੁਛ ਨਹੀਂ ਉਹੀ ਪੋਜੀਸ਼ਨ ਰਹਿੰਦੀ ਦੂਸਰੇ ਦਿਨ ਜਾਨਵਰ ਕਵਰ ਹੋਣਾ ਸ਼ੁਰੂ ਹੋ ਜਾਂਦਾ ਵਾ ਠੀਕ ਆ ਦੂਸਰੇ ਦਿਨ ਦਾ ਇੰਤਜ਼ਾਰ ਵੱਡੇ ਜਾਨਵਰ ਦਾ ਹੀ ਕਰਨਾ ਜਿਹਦਾ ਤੁਸੀਂ ਦੁੱਧ ਛਡਾ ਦਿੱਤਾ ਵਾ ਠੀਕ ਹੋ ਗਿਆ ਜਿਹੜਾ ਸਿਰਫ ਹਲੇ ਦੁੱਧ 'ਤੇ ਹੀ ਨਾ ਹੋਰ ਕੋਈ ਸ਼ੈ ਨਹੀਂ ਖਾਂਦਾ ਉਹਦਾ ਦੂਸਰੇ ਦਿਨ ਦਾ ਇੰਤਜ਼ਾਰ ਨਹੀਂ ਕਰਨਾ ਉਹਨੂੰ ਦੂਸਰੇ ਦਿਨ ਡੋਜ਼ ਚੇਂਜ ਕਰ ਦੇਣੀ ਹੈ ਅੱਛਾ ਇੰਜੈਕਸ਼ਨ ਚੇਂਜ ਕਰ ਦੇਣਾ ਜੀ ਇਹਦਾ ਅਲਟਰਨੇਟ
16-17 जैसे कोई किसी याद करने मुश्किल नहीं।